ਯੂ ਆਪਣਾ ਮੰਦਿਰ ਭਾਈ ਬਾਬਾ ਹਨੂੰਮਾਨ ਕਾ ਸਾਰੇ ਕਮੈਂਟ ਮੈਂ ਜੈ ਬਾਬਾ ਕੀ ਬੋਲਦੀ ਹੂੰ। ਦਾਦਾ ਜੀ ਆਏ ਬਾਈ ਸਵੇਰੇ ਸਵੇਰੇ ਆਇਆ ਕਰ ਡੇਲੀ 7-8 ਵਜੇ ਆਇਆ ਕਰ ਪਾਪਾ ਦੁਰਾ ਔਰ ਮੈਂ ਲੈ ਗਈ ਬਾਈ ਝਾੜੂ ਕੱਢਣ ਸਾਥ ਸਾਥ ਮੈਂ ਉਹ ਲੋਕ ਸਟਾਰਟ ਕਰ ਰੱਖਿਆ ਮੈਨੇ ਵੈਸੇ ਤਾਂ ਇਹ ਪੂਰਾ ਵੱਡਾ ਕਮਰਾ ਹੋ ਗਿਆ ਬਾਈ ਲੇਕਿਨ ਇਸਮੇ ਇੱਕ ਲੱਟੂ ਹੈ ਬਸ ਇੱਕ ਹੋਰ ਲਟਵਾਉਣਾ ਪੜਾਗਾ ਉਸ ਸਾਈਡ ਤੋਂ ਜਮਾਨ ਦੇਰਾ ਰਹਾ ਦੇਖੋ ਕੈਸੇ ਦਿਖੂ ਮੈਂ ਹੋਰ ਦੇਖੋ ਚੱਪਲ ਗੌਰਵ ਕੀ ਪੈਰ ਵੀ ਮੇਰੀ ਪਾਈ ਕੋਈ ਮੈਨੇ ਹੈ ਦੇਖੋ ਕਿਤਨੀ ਵੱਡੀ ਮੇਰੇ ਕਿਤੇ ਹੋਰ ਤਾਂ ਲਿਆ ਕੇ ਗੇੜੀ ਮੱਖਣ ਦਾ ਬਣਾਇਆ ਮਾਰਤੀ ਅੱਜ ਦੇਖੋ ਅਜੀ ਮੋਈ ਤੋਂ ਨੂਰ ਮਾਟੀ ਗੇੜਦੀ ਇਸਕਾ ਕਦਾ ਆਊਗਾ ਉਹ ਢੱਕਣ ਕਾ ਅਜੇ ਕਦੋਂ ਹੀ ਆਊਗਾ ਮੰਮੀ ਨਿਕਾਲਾ ਬਾਈ ਝਾੜੂ ਮੰਮੀ ਨਸਤ ਪੈਰ ਕੀ ਸਾਰੀ ਸਾਫ਼ ਸਫਾਈ ਕਰਤੀ ਬਸ ਓੜ ਕੋ ਰਹਿ ਗਈ ਬੈਠ ਕਾ ਦੇਖੋ ਦੇਖੋ ਇਹ ਆ ਗਈ ਆਪਣੀ ਬੰਟੀ ਔਰ ਮੇਰੀ ਬੇਬੇ ਮਾਰਾ ਹੈ ਪੁੱਛਾ ਅੱਜ ਤੋਂ ਮੇਰੇ ਬੇਬੇ ਨੇ ਸਾਰੇ ਕੰਮ ਕਰਦੀ ਪਰਲਾ ਵੀ ਕਰਦੀ ਆ ਔਰ ਉਰਲਾ ਵੀ ਕਰਦੀ ਆ ਵਾਈਪਰ ਕੇ ਸਾਥ ਉਹ ਕਰ ਹੈ ਦੋ ਵਾਈਸ ਦੀ ਦੇਖੋ ਲਓ ਬਾਈ ਉਹ ਤਾਂ ਰਿਹਾ ਹੈ ਜੁਮਾ ਦੁਪਹਿਰਾ ਫਿਰ ਹਮਨੇ ਥੋੜਾ ਸਾ ਕੰਮ ਜਾਣਾ ਹੈ ਬਾਈ ਕਪਿਲ ਕੀ ਦੁਕਾਨ ਪੇ ਠੀਕ ਹੈ ਸੋਚ ਰਿਹਾ ਸਾਥ ਮੈਂ ਫੋਨ ਵੀ ਲੈ ਜਾ ਕਿਉਂਕਿ ਰਾਮ ਜੀ ਸਾਰੇ ਨੇ ਰਾਮ ਰਾਮ ਲੈ ਲਓ ਬਾਈ ਬੇਬੇ ਕੀ ਸਾਰੇ ਜਣੇ ਕਿਉਂਕਿ ਬਾਈ ਮੈਂ ਵੀ ਵਲੋਗ ਬਣਾਇਆ ਕਰ ਹੈ ਮਤਲਬ ਜਿਸ ਦੁਕਾਨ ਪਰ ਹਮ ਜਾਵਾਂਗੇ ਕੱਪੜਾ ਕੀ ਦੁਕਾਨ ਪਹਿਲਾਂ ਵੀ ਮੈਨੂੰ ਕਈ ਵਾਰ ਬਤਾ ਰੱਖਿਆ ਆਪ ਸਾਰਿਆਂ ਤਾਂ ਗਰਮੀ ਕਾ ਤੋ ਸੁੱਤਾ ਪਿਗਨ ਹੋ ਰਿਹਾ ਖਮੀਚੇ ਮੇਰੇ ਤੋਂ ਬੈਡ ਤੋਂ ਚੱਲ ਫਿਰ ਵੀ ਗਰਮੀ ਸੀ ਤੋ ਹੈ ਹੀ ਨਹੀਂ ਗਰਮੈਸ ਸੀ ਹੈ ਬਿੱਤਰ ਹੈ ਮਤਲਬ ਬਿੱਤਰ ਥੇ ਨਹੀਂ ਮਾਮੀ ਤੋ ਹੈ ਗਰਮੀ ਇਬ ਜਾਵਾਂਗੇ ਨਹੀਂ ਤੋ ਉਵੇਂ ਹੈ ਨਹੀਂ ਮਤਲਬ ਖੁਦ ਕਾ ਚੈਨਲ ਬਣਾ ਰਹੇ ਬਾਈ ਉਵੇਂ ਖੁਦ ਵੀ ਵਲੋਗ ਬਣਾਓ ਤੋ ਮਤਲਬ ਸੋਸ਼ਲ ਮੀਡੀਆ ਪੈ ਸਭ ਬਣਾਉਣਾ ਪਸੰਦ ਕੋਈ ਹੁੰਦਾ ਇਸ ਬਾਤ ਕੋ ਤੋ ਆਪ ਸਾਰਿਆਂ ਨੇ ਬੇ ਰਹੇ ਹੈ ਔਰ ਫਿਰ ਉਹਨੇ ਇਸ ਬਾਤ ਤੱਕ ਕੋਈ ਵੋ ਕੋਨੀ ਮਤਲਬ ਕੋਈ ਦਿੱਕਤੇ ਕੋਨੀ ਉਹਨੇ ਕਿ ਮੈਂ ਕੋਈ ਵਲੋਗ ਮੈਂ ਲੇਵਾ ਜਾਂ ਮੇਰਾ ਕੋਈ ਵੀਡੀਓ ਬਣਾਵਾ ਜਾਂ ਕੋਈ ਡਾਲ ਠੀਕ ਹੈ ਤੋ ਮੈਂ ਸੋਚੂ ਸੀ ਮਹਾਂ ਚੱਲ ਸ਼ੋਪ ਹੈ ਵੈਸੇ ਤਾਂ ਕੁਛ ਸਮਝਾਓ ਤੀ ਥੋੜ੍ਹੀ ਸੀ ਦੇਰ ਕਾ ਕੰਮ ਹੈ ਬਸ ਮਹਾਂ ਚੱਲ ਮੈਂ ਵੀ ਚੱਲੂੰਗੀ ਤੇਰੇ ਗੱਲ ਵੈਸੇ ਵੀ ਗਣੇ ਦਿਨ ਹੋ ਗਏ ਮੈਨੇ ਜਾਏ ਗਣੇ ਦਿਨ ਹੋ ਗਏ ਔਰ ਮਹਾਂ ਚੱਲ ਥੋੜ੍ਹੀ ਸੀ ਕਲਿੱਪ ਵੀ ਕੱਢ ਲਿਆਉਂਗੇ ਔਰ ਪੀਸੇ ਲੈ ਲਈਏ ਕਿਵੇਂ ਚੀਜ਼ ਪਸੰਦ ਆਏਗੀ ਤਾਂ ਲੈ ਆਊਂਗੀ 150 ਮੈਂ ਦੇ ਰਹੀ ਹੂੰ ਮੇਰਾ ਸਾਹਿਲ ਕੀ ਕਹਾ ਬੋਲਿਆ ਮੈਮ ਨਹਿਰ ਬਣਾਉਣ ਜਾਵਾਂਗੇ ਔਰ ਮੈਮ ਸਾਰੇ ਹੈ ਨਹੀਂ ਆਪਣੀ ਰੇਹੜੀ ਮੈਂ ਜਾਵਾਂਗੇ ਜਿਸ ਰੋਟੀ ਲੈ ਕੇ ਆ ਕਰਾਂ ਆਪਾਂ ਨੂੰ ਕਹਾ ਉਸਕੀ ਵਾਰ ਲੈ ਲਈਏ ਨੂੰ ਕਹਾ ਮੈਮ ਸਾਰੇ ਰੇਹੜੀ ਮੈਂ ਬੈਠ ਕੇ ਜਾਵਾਂਗੇ ਉਸਕੀ ਕਲਿੱਪ ਕੱਢਣੀ ਨਾ ਭੁੱਲੀਏ ਨੂੰ ਕਹਾ ਮਜ਼ਾ ਆਊਗਾ ਐਂਡ ਹੀ ਬਣੇਗੀ ਦੇਖ ਲਿਆ ਮੈਨੇ ਯੋ ਦੇਖ ਇਸ ਤੋਂ ਜ਼ਿਆਦਾ ਯੂ ਗਣਾ ਪਿਆਰਾ ਲੱਗਾ ਹੈ
रिंकू की वीडियो में देखा था मैंने। कितना का है? सेम टू सेम ही है। एक कौन से यार हमने इन बातों हुए लाल गेट भी अब यार मम्मी ने तो यह है एंडी का। वाओ मिरर वाला सूट कितने का बाबी सूट है? ऐड तो लेके गई थी यू मिरर वाला तीनों ऐड तो लेके गई थी। ये कौन सा है? कौन सा ये बाबी सूट अरे ये ऊपर वाला सूट तो ये अंडे नहीं है मस्त है देखिए पर तुम नहीं कौन मिलेगा और के दे रखे तो वो महंगा मत सुनो सारी सिंपल और बना के सुनते हैं इसका कौन पसंद है चल ले देखिए ये छोरी सूट नहीं पसंद कर दिया बाकी देखिए कितना प्यारा सूट है ब्लैक कलर में बोल दिया हाँ नंबरदार क्लोथ हाउस है नी एक तो नंबरदार क्लोथ हाउस है एक पील नैन क्लोथ हाउस है नी बोल दिया भाई सब्सक्राइब कर दियो भाई सारे जने ऑनलाइन सूट मिला है देखो कितने प्यारे प्यारे सूट है देखो वो ग्रीन वाला देखो मिरर वाला कितना मस्त है आए जी कर ले लूं यू है सूट है उनका मैं तो रखो थे मैं तो ऊपर कर लेके थी फिर तो नहीं लोग दरे बैठी है ना सीमा आया वो इसके तो कहते हैं अरे कॉलेज सूट के का कहीं नहीं इधर
ਫਿਰ ਖਰਚਾ ਨੀ ਖਰਾਬ ਆ ਵੀ ਹੈਨੀ ਫਿਰ ਫਾਇਦਾ ਤਾਂ ਕੋਈ ਨੀ ਉਹਦਾ ਕੇ ਹਾਂ ਰੁਕ ਜੇ ਸਾਈਡਾਂ ਮੈਂ ਘੁਮਾਇਰ ਦੂ ਮਰਾ ਤੋ ਬਈ ਪਹਿਲਾਂ ਤੁਹਾਨੂੰ ਬਤਾਈਓ ਸਾਰੇ ਆਜ ਮਤਲਬ ਜੋ ਪਿੱਛਾ ਆਪਣਾ ਵਲੋਗ ਦੇਖਿਆ ਸਾਰਿਆਂ ਨੇ ਉਸ ਮੈਂ ਆਵਾਜ਼ ਆਈ ਕਿ ਨਾ ਮੇਰੀ ਠੀਕ ਤਾਂ ਠੀਕ ਹੈ ਔਰ ਆਜ ਮੇਰਾ ਮੂੰਹ ਆ ਰਿਹਾ ਬੋਲਿਆ ਕੁੰਜ ਜਾਂਦਾ ਸਹੀ ਟੈਣ ਮੇਰੇ ਪੈ ਤੋਤਲਾ ਬੋਲਿਆ ਜਾਵਾ ਤਾਂ ਮਾਫ ਕਰ ਦਿਓ ਕਿਉਂਕਿ ਜਮਾ ਦਰਦ ਹੋ ਰਿਹਾ ਭਿੱਤਰ ਜਮਾ ਨੂੰ ਮਤਲਬ ਜੀਭੇ ਕੋ ਨਹੀਂ ਉੱਠਦੀ ਤੋ ਫਿਰ ਬਈ ਆਵੇ ਉੜਾ ਤਾਂ ਸ਼ੋਪ ਪਤਾ ਹੈ ਲੀਏ ਫਿਰ ਜੋ ਪਿੱਛਾ ਆਪਣਾ ਸੂਟ ਵਗੈਰਾ ਦੇਖੇ ਹੈ ਬਾਈ ਕਪਿਲ ਕੀ ਦੁਕਾਨ ਪਤਾ ਨੰਬਰਦਾਰ ਕੇ ਥਾ ਚੈਨਲ ਦਾ ਨਾਮ ਹਾਂ ਨੰਬਰਦਾਰ ਕਲੋਥ ਹਾਊਸ ਔਰ ਇਹ ਕਪਿਲ ਨੈਨ ਕਲੋਥ ਹਾਊਸ ਦੋ ਚੈਨਲ ਹੈ ਸਾਰੇ ਸਪੋਰਟ ਕਰਿਓ ਚੈਨਲ ਹੈ ਬਹੁਤ ਪਿਆਰੇ ਪਿਆਰੇ ਬਹੁਤ ਬੜੀਆ ਬੜੀਆ ਸੂਟ ਹੈ ਸਾਰੇ ਜਮਾ ਮੈਂ ਵੀ ਡੇਲੀ ਕੀ ਵੀਡੀਓ ਦੇਖਿਆ ਕਰੂੰਗੀ ਔਰ ਜਮਾ ਜੀ ਕਰਾ ਥਾ ਜਦੋਂ ਲੈ ਆਊਂ ਫਿਰ ਨਾ ਇਬੇ ਨਹੀਂ ਥੋੜਾ ਸਾ ਮਤਲਬ ਈਦ ਤੋਂ ਬਈ ਗਰਮੀ ਕੇ ਦਿਨ ਹੈ ਔਰ ਕੋਈ ਇਸੀ ਸ਼ਾਦੀ ਵਗੈਰਾ ਵੀ ਕੋਈ ਨਹੀਂ ਕਿਸੇ ਕੀ ਬਈ ਮੈਂ ਲੈ ਆਊਂ ਔਰ ਸਿਮਵਾ ਲੂੰ ਬਾਕੀ ਲੈ ਕੇ ਆਊਂਗੀ ਪੱਕਾ ਦਿਖਾਉਂਗੀ ਆਪ ਸਾਰਿਆਂ ਨੇ ਜਦ ਲੈ ਕੇ ਆਊਂਗੀ ਮੈਂ ਬੂਆ ਜੀ ਨੇ ਮੇਰੇ ਤਾਂ ਜੋ ਪੈਸੇ ਦੀਏ ਥੇ ਨਹੀਂ ਮਤਲਬ ਸੂਟੇ ਲੈ ਕੇ ਆਉਣ ਕੀ ਸੋਚਿਆ ਥਾ ਮੈਨੇ ਜਬ ਉਸ ਟਾਈਮ ਪੇ ਵੀ ਤਾਂ ਫਿਰ ਮੈਨੂੰ ਸੋਚਿਆ ਮੈਂ ਕੋਈ ਵਿਆਹ ਵੀ ਕੋਈ ਨਹੀਂ ਕੋਈ ਵਾਹਣਾ ਹੈ ਹੀ ਨਹੀਂ ਸਾ ਮਤਲਬ ਫਾਇਦਾ ਕੋਈ ਨਹੀਂ ਇਸ ਚੀਜ਼ ਕਾ ਬਈ ਇੱਧਰ ਹੀ ਰਵਾਂਗੇ ਮੈਂ ਫਿਰ ਮਤਲਬ ਜਬ ਕੋਈ ਸ਼ਾਦੀ ਆਊਗੀ ਤਾਂ ਫਿਰ ਲੈ ਆਊਂਗੀ ਤੋ ਜੈਂ ਤਾਂ ਮੈਨੂੰ ਟਾਲਸੀ ਕਰਦੀ ਸੀ ਉਸ ਟਾਈਮ ਪਰ ਲਿਆਉਣ ਕੀ ਬਾਕੀ ਲੈ ਕੇ ਆਊਂਗੀ ਸੂਟ ਪੱਕਾ ਲੈ ਕੇ ਆਊਂਗੀ ਬਾਈ ਕੀ ਦੁਕਾਨ ਪਤਾ ਮੈਂ ਜਮਾ ਪੱਕਾ ਹੋਰ ਹੀ ਬੀਏ ਜਾ ਰਹੇ ਥੇ ਨਹਿਰ ਬਣਾਉਣ ਖਾਤਰ ਮੱਖਣ ਕੋਲ ਇਨ ਖਾਤਰ ਮੈਨੇ ਬਣਾਈ ਹੈ ਚਾਹ ਬਸ ਹੀ ਵਿਆਹੀ ਆਈ ਹਾਂ ਕੂਲਰ ਮੈਂ ਪਾਣੀ ਵੀ ਮੈਨੇ ਇੰਨੇ ਖਾਤਰ ਗਾ ਲਿਆ ਥਾ 4 ਵਜ ਰਹੇ ਵੈਸੇ ਤੋਂ ਬਸ ਫਿਰ ਜਮਾ ਬਾਹਰ ਤੰਦਰੁ ਗਰਮੀ ਮੈਂ ਤਾਂ ਆਏ ਹੈ ਨਹੀਂ ਤੋ ਮੈਂ ਕਹੂੰ ਥੀ ਮੈਂ ਨਿੰਬੂ ਪਾਣੀ ਬਣਾ ਦਿਓ ਫਿਰ ਇਹਨਾਂ ਨਿੰਬੂ ਪਾਣੀ ਤਾਂ ਕਰਦੀ ਅਮਾ ਨਾ ਬਰਿਆ ਨਾ ਚਾਹ ਬਣਾ ਮਾਰ ਖਾਤਰ ਤੋਂ ਬਸ ਫਿਰ ਚਾਹ ਬਣੇਗੀ ਮੈਂ ਦੇ ਦਿਉਂ ਇਹਨੇ ਲਿਓ ਬਾਈ ਬੂਆ ਜੀ ਆ ਰਹੀ ਹੈ ਇਹ ਵੀ ਥੋੜ੍ਹੀ ਬਿਮਾਰ ਸੀ ਰਹਿਣ ਲੱਗ ਗਈ ਬਾਈ ਕੁਛ ਮੁੜ ਸਿਮ ਹੈ ਸੂਟ ਸੀਨ ਡਰ ਰਹੀ ਹੈ ਬਾਅਦ ਮੈਂ ਦਿਖਾਉਂਗੀ ਬਾਅਦ ਮੈਂ ਕੂਲਰ ਚੱਲ ਰਿਹਾ ਹੈ ਟਾਈਮ ਹੋ ਰਿਹਾ ਹੈ 5:30 ਕਾ ਔਰ ਆਪਸ ਮੈਂ ਬਾਤ ਕਰਾ ਹੈ